ਬੇਬੇਲੀ ਹੱਥ ਚ ਹੱਥ ਪਾ ਕੇ ਜਾਂਦੇ ਪਏ ਤੇ ਗੱਲਾਂ ਗੱਲਾਂ ਚ ਇੱਕ ਆਦਾ ਦੂਏ ਨੂੰ ਮੇਰਾ ਬੇਲੀ ਬਹੁ ਨਫੀਸ ਹੈ ਉਸ ਦਾ ਹੱਥ ਛੱਡ ਦਿੱਤਾ ਉਸ ਕੇ ਤੇਰਾ ਕਿਹੜਾ ਨਫੀਸ ਹੈ ਨਫੀਸ ਤਾਂ ਹੋਇਆ ਮੇਰਾ ਹੁਣ ਤਵੱਜੋ ਕਰਨੀ ਹੈ नफीस तो मेरा है तू तू मैं हो गई तकरार हो गई तकरार तू हथो पाई हो गई एक दूसरे गिरे बान नप लेने मेरा ढेर नफीस है आखे मेरा ढेर नफीस है जमी ने लड़ते पैन पेशी हो गई है एक दूसरे नु मार मार के जख्मी कर दिता ने एक दूसरे दे झग्गे फार दिते ने एक दूसरे दे बाल पट छोड़े ने चेहरे जख्मी कर छोड़े ने ओ अपनी जिद ते पक्का है बगियाना साहब ओ अपनी जिद ते पक्का है तीगर दे लांदे दे टाइम नौ में थक के आई दुआ दू वेखण लागे कोई अल्लाह दा बंदा लगदा साडा फैसला करया होर ता अल्लाह दा बंदा उथ गुजरिया कोई ना उसे चकदा उसे वस्ती दा हुसैन बलोच भाई फिदा एक कमला सियाणा पूरा सारा रब तो बंदे ते आया ਉਹਨਾਂ ਲੜਾਈ ਛੋੜ ਦਿੱਤੀ ਗਲਨੀਨ ਛੋੜ ਦਿੱਤੇ ਉਸ ਕਮਲੇ ਨੂੰ ਸੱਦਣ ਲੱਗੇ ਗੱਲ ਸੁਣੀ ਬਾਹੂ ਗੱਲ ਸੁਣੀ ਕਮਲਾ ਬੜਾ ਡਰਿਆ ਹੋਇਆ ਅੱਗਾ ਨੇੜੇ ਆਇਆ ਤੇ ਵੇਖਿਓ ਉਹਨੇ ਬਚਾ ਕਾਲਾ ਕਮਲਾ ਹੈ ਸੈਦ ਮੋਹਸਨ ਨਕਲੀ ਆਖਿਆ ਹੀ ਕਿ ਅਬ ਤੋ ਮੋਹਸਨ ਕੇ ਤਸੱਵਰ ਮੇ ਉਤਰ ਰੱਬ ਜਲੀਲ ਇਸ ਉਦਾਸੀ ਮੇ ਤੋ ਪੱਥਰ ਵੀ ਖੁਦਾ ਲਗਤਾ ਹੈ ਜਿੱਥੇ ਫੈਸਲਾ ਕਰਨ ਵਾਲਾ ਕੋਈ ਨਾ ਲੱਭਦਾ ਪਿਆ ਹੋਵੇ ਤੁਲਾ ਸਾਹਿਬ ਉੱਥੇ ਕਮਲਾ ਹੀ ਸੱਤੀ ਹੁੰਦਾ ਹੈ ਕਮਲੇ ਨੂੰ ਸੱਦ ਲੈਣਾ ਜੀ ਹੁਕਮ ਸਾਡਾ ਫੈਸਲਾ ਕਰ ਭਾਈ ਮਹਿਬੂਬ ਕਮਲੇ ਨੂੰ ਜ਼ਿੰਦਗੀ ਕਿਸੇ ਪਹਿਲੀ ਵਾਰੀ ਇਤਨਾ ਪ੍ਰੋਟੋਕੋਲ ਦਿੱਤਾ ਬੜਾ ਖੁਸ਼ ਜੀ ਹੁਕਮ ਮੇਰਾ ਬੇਲੀ ਕਿੱਥੋਂ ਹੈ ਕਮਲੇ ਸੇਰਾ ਲਾਇਆ ਮੌਲਵੀ ਬਿਨਾ ਕਮਲੇ ਸੇਰਾ ਲਾਇਆ ਵੀ ਡਿੱਠ ਹੋਇਆ ਹੈ ਇਹਦਾ ਬੇਲੀ ਵੀ ਡਿੱਠ ਹੋਇਆ ਹੈ ਕਮਲੇ ਮੋੜ ਸੇਰਾ ਲਾਇਆ ਡਿੱਠ ਹੋਇਆ ਹੈ ਇਮਾਨ ਨਾਲ ਦੱਸ ਨਹੀਂ ਭਾਈ ਆਸਿਫ ਚਦਰ ਸਾਹਿਬ ਭਾਈ ਗੁਲਾਮ ਬਾਸ ਚਦਰ ਸਾਹਿਬ ਕਮਲੇ ਜਿਸ ਨੇ ਦੋਹਾਂ ਦੀ ਮੇਰੀ ਆਖਿਆ ਨਾ ਡਿੱਠ ਹੋਇਆ ਹੈ ਉਹ ਸਕੇ ਇਮਾਨ ਨਾਲ ਦੱਸ ਨਹੀਂ ਫੇਰ ਨਫੀਸ ਕਿਹੜਾ ਹੈ ਔਰ ਆ ਵੀ ਗੱਲੇ ਹੋ ਜਿਸ ਲਈ ਇਮਾਨ ਦੀ ਗੱਲ ਆਈ ਹੈ ਭਾਵੇਂ ਕਮਲਾ ਹੀ ਸਿੱਧਾ ਸਾਹ ਨਿਕਲ ਗਿਆ ਸਾਡਾ ਇਮਾਨ ਦੀ ਤਾਂ ਪੁੱਛਦੇ ਹੋ ਨਾ ਤੇ ਤੁਸਾਂ ਦੋਹਾਂ ਨਾਲੋਂ ਮੇਰਾ ਢੇਰ ਨਫੀਸ ਹੈ ਬਿਸਮਿਲਲਾ ਜੀ ਵਸਤੇ ਰਹੋ ਆ ਪਿੱਛਾ ਕਰਦੇ ਲੈ ਫਿਰਾਜ ਆ ਗਣਾ ਹੈ ਸ਼ੇਰ ਸੁਣ ਕੇ ਬਿਸਮਿਲਲਾ ਬਹੁਤ ਸ਼ੁਕਰੀਆ ਕਿਬਲਾ ਸਾਈਂ ਜਿਸ ਲਈ ਕਮਲੇ ਆਖਿਆ ਨਾ ਤੁਸਾਂ ਦੋਹਾਂ ਨਾਲੋਂ ਮੇਰਾ ਢੇਰ ਨਫੀਸ ਹੈ ਦੋਹਾਂ ਰਲ ਕੇ ਕਮਲੇ ਦਾ ਗਿਰੇਬਾਨ ਨਾਪ ਲਿਆ ਯਾ ਕਾਈ ਦਲੀਲ ਦੇ ਅਸੀਂ ਧੰਮੀ ਦੇ ਲੜਦੇ ਪਏ ਸੀ ਆਪਣੇ ਦੋਹਾਂ ਦੇ ਮਗਰ ਤੂੰ ਮਿੱਤਰੀ ਆਪਣਾ ਲੈ ਕੇ ਆ ਗਿਆ ਹੈ ਯਾ ਕਾਈ ਦਲੀਲ ਦੇ ਤੇ ਯਾ ਤੈਨੂੰ ਮਰੇ ਨੇ ਆਏ ਜਿਸ ਨੇ ਨੂੰ ਚੰਗੀ ਤਰ੍ਹਾਂ ਖੋਖੂ ਦਿੱਤਾ ਨੇ ਨਾ ਉਹਦਾ ਗਲਵੀਨ ਚੰਗੀ ਤਰ੍ਹਾਂ ਨਪੀੜਿਆ ਨੇ ਉਹ ਵੀ ਆਮ ਕਮਲਾ ਨਾ ਆਈ ਉਹ ਵੀ ਆਈ ਕਈ ਦਾ ਕਮਲਾ ਗਲਵੀਨ ਜ਼ੋਰ ਨਾਲ ਛੁੜਾਇਆ ਸੇ ਕਦਮ ਪਿਛਾ ਹਟ ਕੇ ਨਾ ਆਦਾ ਲੰਮੀ ਚੌੜੀ ਦਲੀਲ ਕਾਈ ਦੀ ਉਹਦੀ ਨਫਾਸਤ ਦੀ ਇੱਕ ਰਾਤ ਦਾ ਵਾਕਿਆ ਹੈ ਕਿ ਕੱਚੀ ਨਿੰਦ ਵਿੱਚ ਹਾਈ ਸ਼ਮ ਆਪਕੇ ਬੁਦਾ ਦੇਖਤੇ ਆ ਉਹਨੂੰ ਯਾਦ ਹੋ ਗਈ ਹਸਤੇ ਰਹੋ ਜੀ ਸਲਾਮਤ ਰਹੋ ਕੱਚੀ ਨਿੰਦ ਵਿੱਚ ਹਾਈ ਚਮ ਆਖੇ ਬਦਾ ਕੱਖ ਦੇਖ ਪਿਆ ਉਹਨੂੰ ਯਾਦ ਹੋ ਗਈ ਹੋਇਆ ਦੇ ਸਾਹਦੇ ਸੇਖ ਤੇ ਅਗ ਵਾਂਗੂ ਮੁੱਤ ਭੜਕ ਪਿਆ ਉਹਨੂੰ ਯਾਦ ਹੋ ਗਈ ਤੇ ਕੋਈ ਡਰ ਹੁਣ ਤਵਜੋ ਕਰਿਆ ਆਖਰੀ ਬੰਦੇ ਤੱਕ ਕੋਈ ਡਰ ਨਿੰਦ ਰਾਣੀ ਆਖੀਆਂ ਵਿੱਚ ਜਿਹਦਾ ਰੜਕ ਪਿਆ ਜਿਹਦਾ ਰੜਕ ਪਿਆ ਉਹਨੂੰ ਯਾਦ ਹੋ ਗਈ ਔਰ ਸੁੱਤਾ ਪਿਆ ਹਾਈ ਹਾਂ ਤੇ ਸਿਰ ਰੱਖ ਕੇ ਹਾਂ ਫੜਕ ਪਿਆ ਉਹਨੂੰ ਯਾਦ ਬਿਸਮਿਲਲਾ ਬਹੁਤ ਸ਼ੁਕਰੀਆ ਭਾਈ ਫਿਦਾ ਬਹੁਤ ਮਿਹਰਬਾਨੀ ਬਹੁਤ ਨਵਾਜ਼ਿਸ਼ ਕੀਤੀ ਜੀ ਬਿਸਮਿਲਲਾ ਤੁਲਾ ਸਾਹਿਬ ਬਹੁਤ ਮਿਹਰਬਾਨੀ ਬਹੁਤ ਸਾਰੀਆਂ ਮੌਤਾਂ ਜੁਮਲਾ ਆਵਾ